पेश कर लगे हाँ दीप जगदीप की कलम तो लिखा होया पंजाबी नुक्कड़ नाटक वेंगी तारियां। बुला दो सारे जाने। राम राम। आदाब। आदाब। नमस्ते। नमस्ते। सलाम। सलाम। यहाँ फिर करो आप अपने धर्म के हिसाब नाल मेरी दुआ सलाम कबूल करो क्योंकि हरेक दे धर्म का सत्कार करना साडा निजी फर्ज बनता बनता ना। हुण मैं सरवण सरवण ओ नहीं जिहड़ा अपने अन्ने मां पिओ नूं वेंगी ते बिठा के तीर्थ यात्रा ते लैके गया सी जो हुंदा फिर इत्थे धोती धोती जी बन के तुरे फिरदा बल्कि मैं ते अज दा सरवण आ ते अज ते बहुते सरवण है अपने मां प्यो दे उत्ते बोझ ही है तीसरा तीर्थ यात्रा ते तां की लैके जाणा। हुण मेरा पूरा नाम है डॉक्टर सरवण। हुण डॉक्टर बंदे ठीक करन वाला नहीं ना ही डॉक्टर जाड़ा कड़न वाला कोई और ने कदा जे भाई वेखी मेरी चाड़ दुखदी है थानू मैं दस दिना ना मैं डॉक्टर बंदे ठीक करन वाला ना ही डंगर ठीक करन वाला बल्कि मैं वो डॉक्टर हाँ जिन्हें पी एच डी की हुई है जिदी पी एच डी की हुई है ना देखिए डॉक्टर लगता थानू पता ही है। yes, sir. सारा पिंड सारे महल वाले मैनू डॉक्टर सरवण कहते हैं पर मैं अपने आप न कहना डॉक्टर बेरोजगार सरवण होर करदा भी की इन्ना पढ़न लिखन के बावजूद भी काम धंधा कोई नहीं जो कि पुछ ले की करता बस वेले भीरे दुपहरे करता बस वेले भीरे शाम नू की करता बस वेले काम की करता कुत्ते कुटी रहा पर ये मतलब यह नहीं भी मैं काम करना नहीं चाहता पर काम मेरी योग्यता के मुताबिक होना चाहिए ना तो तनखा भी सो काम धंधा मैं कितने मिलया नहीं मैं सोचा अपना काम धंधा आप शुरू कर दिया सो उस सिलसिले च अज मैं थोड़े को इतने आया जे इतने काम चल गया काम होर अगे तोरेंगे हुण तुसी सारे सोच रहे होगे भी मैं इतने काम की शुरू कर लग्या सोच रहे हो ना सुते हो ना सुते हो मेरी गल्लां ध्यान ना सुनो सोना नहीं है एनर्जी नाल जवाब दो सोच रहे हो दस दिना पर ओहदे नाल नाल मैं तुहानू अपनी जिंदगी दी इक कहानी सुनाउण जा रहा हो सकदा मेरी जिंदगी दी कहानी तुहाडे सारे दी जिंदगी च जाके कितने कितने काम आ जाए तो सुनोगे मेरी कहानी मैं नहीं दस उच्ची तो नहीं दसो सुनोगे हुण मैं तुहानू दसदा भी मैं इत्थे काम की शुरू करन लग्गा मैं इत्थे लाउण लग्गा रेहड़ी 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 गोलगप्पे दी नहीं लाउण लग्गा गोलगप्पे दा नाम सुण के अद्धे दे मुँह च पानी भी आ गया तुहानू मैं दस दिना ना मैं इत्थे रेहड़ी कोई खाण वाली चीज़ दी लाउणी आ ना पीण वाली चीज़ दी ना पाउण वाली चीज़ दी बल्कि मैं इत्थे रेहड़ी लाउण लग्गा अपनियां डिग्रियां दी अपने सर्टिफिकेट्स दी हैरान होगे ना डिग्रियां को किवें मिल सकदा इन्नी मेहनत ना आप कट्ठिया करते कि वे कोई वेच सकता पर यकीन जाने इन्हें डिग्रियों की कोई मेरी जिंदगी वैल्यू नहीं रह गई यह गल मैनू तो पता लग गई सी शायद कितना कितने जाके मेरी बेबे नू भी पता लग गई सी ताइयों होया कि एक दिन मेरी बेबे ने मेरे सारे डिग्रियां सर्टिफिकेट कट्ठे किए तो चुल्हे च देन लगी मैं जाके रोक लिया बेबे नू मैं कहा बेबे मेरी डिग्रियां ने चुल्हे च ना दे बेबे आराम नाल उत्थे बह के चुल्हे च फूका मारी जावे मैं क्या बेबे मेरी डिग्रियां ने चुल्हे च ना दे मेरी बेबे नूं उच्चा सुनदा सी मैं उच्ची दे नहीं कहता और मैं क्या बेबे मेरी डिग्रियां चुल्हे च ना दे मैं लाला साहब की स्पीकर फेर लिया मैं पर्ची ते लेके देता पढ़ लेंदे सी बेबे मैं पर्ची ते लेके देता भी सत्कारयोग बेबे जी ये मेरी डिग्रियां ने मेरी जिंदगी भर की कमाई है इन चुल्हे में मत फूको खैर मां अंदरले दर्द नूं मैं जान गया सी मां मैनूं कहना की चाहुंदी आ इह तां सी मेरी बेबे दी गल पर मेरा बापू एदों भी खतरनाक बंदा वैसे सारे दे बापू खतरनाक ही हुंदे आ पर मेरे वाला कोई स्पेशल खतरनाक है एक दिन होया कि मेरे बापू ने खोलिया ट्रंक कढ़िया मेरा 8वीं क्लास दा सर्टिफिकेट ते कन्न च फेरदा मेरा रुतरिया हाय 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 कच्चा बदाम कहिंदे कच्चा बदाम हाय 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 होय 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 पापा जी गा भी लैंदे ने 16वां भी टप्पिया 17वां भी टप्पिया ते 18वें च बापू बदनाम हो गया 18वें च बापू जवान हो गया ओए हाय हाय ओए मैं चौंदी आ खुर कले मेनू खुर कले आंदे बापू जी ओए हाय बापू जी ओए हाय ओ बापू जी
बापू जी पहली गल तो यह गुस्सा ना करिया करो। नहीं कीता गुस्सा मैं। तुम गुस्सा कीता? नहीं कीता पुत। वो थोड़ा जा कीता तुम गुस्सा। मैं किन्ना नहीं कीता। गुस्सा कीता ना? कीता ना? कीता तुम बापू जी जो कानून बन गया सी ना भी अठवीं ताई क्यों बच्चा फेल नहीं करना। हाँ कानून हुण खत्म हो गया। अठवीं फिर तो बोर्ड दी हो गई हुण ओही पास होगा जो पढ़ के पेपर दूगा। अठवीं बोर्ड दी हो गई बोर्ड दी। मेनू की लगे भावे पिपल दी हो जाए। हाल है मेरे बापू का। हुण मेरे बापू वर्गे बंदे नूं कौन समझावे भी अठवीं ताईं कोई बच्चा फेल नहीं करना, ये नहीं करना, वो नहीं करना। एक कानून तां बनाया गया सी ताकि साडी आने वाली नौजवान पीढ़ी जिहड़ी आ ओह अनपढ़ रह सके। हुण तुसीं इक गल दा जवाब दो, जिहड़ी इमारत दा असीं नींह पत्थर ही ना रखांगे कि असीं इमारत खड़ी कर लांगे? बोलो नो सर। जिहड़ा बच्चा अठवीं ताईं नहीं पढ़ूगा कित्थों पहुंचूगा कॉलेज यूनिवर्सिटियां तक? पता तो उदों लगूगा ना जदों नौवीं क्लास जाके अपना नाम तक ना लिखना है। खैर साडे वेलिआं दे विच वी अठवीं ऐ नहीं सी हुंदी। साडे वेलिआं दे विच वी अठवीं बोर्ड दी हुंदी सी। सारी सारी रात पढ़दे सी फिर जाके दिने पेपर देते सी। साडे वेलिआं दे विच एक टीचर दा रुतबा मास्टर जी दा रुतबा बहुत महान मन्निया जांदा सी, रब दे समान मन्निया जांदा सी। जे कितें स्कूल च कम ना करके जाणा मास्टर जी ने ढा लैणा सुख दे बकरे वांगू। एक वारी मैनूं याद आ वी मैं स्कूल दा कम ना करके गया होमवर्क, उत्तों लग्गिआ साडी क्लास दे विच मधुमक्खियां दा छत्ता, पुछो क्यों? साडी क्लास च लग्गिआ सी मधुमक्खियां दा छत्ता, पुछो क्यों? अद्धी छुट्टी सारी घोड़े की सवारी, मैं उधर अपनी तेन शरारत करी जावा मक्खियों नूं छेड़ी जावा ते मगरों मास्टर जी आ गए। मैनू पता नहीं लगे, मैनू लगा मेरा दोस्त पिछे खड़ा भोला। मैं उधर अपनी ध्यान शरारत करी जावा मगर वेखना ते मक्खियां नूं कही जावा कि अज लाड़ ले वड्डा प्यो वाला छत्ता पा के बैठिया ही अद्धी छुट्टी सारी घोड़े दी सवारी अज लाड़ ले भोले डाती तेरे बराड़ सारी भोले तेरे दाड़ी आ गई ਤੇ
पूछ रहे उत्थे की करता सी
ਕਹਿੰਦੇ ਦੋ ਤਾਂ ਕਿੱਲੇ ਆਪਣੇ ਕੋਲ ਮਾਂ ਤੇਰੀ ਬਿਮਾਰ ਪਈ ਆ ਭੈਣ ਤੇਰੀ ਦਾ ਵਿਆਹ ਕਰਨਾ ਮੈਂ ਕਿੱਥੋਂ ਕਰ ਲੂੰ ਸਾਰਾ ਕੁਛ ਮੈਨੂੰ ਤਾਂ ਤੇਰੇ ਤੇ ਉਮੀਦ ਆ ਵੀ ਮੇਰਾ ਪੁੱਤ ਪੜ੍ਹ ਲਿਖ ਕੇ ਕਿਸੇ ਚੰਗੀ ਨੌਕਰੀ ਤੇ ਲੱਗੇ ਤੇ ਮੈਂ ਵੀ ਪਿੰਡ 'ਚ ਸਿਰ ਉੱਚਾ ਕਰਕੇ ਕਹਿ ਨਾ ਲਾਵਾਂ ਲੋਕਾਂ ਨੂੰ ਵੀ ਉਹ ਜਾਂਦਾ ਮੇਰਾ ਅਫਸਰ ਪੁੱਤ ਉਹ ਜਾਂਦਾ ਮੇਰਾ ਅਫਸਰ ਪੁੱਤ ਪੜ੍ਹਨਾ ਫਿਰ ਜਦੋਂ ਮੈਂ ਬਾਪੂ ਦੀਆਂ ਮਜਬੂਰੀਆਂ ਨੂੰ ਸੁਣਿਆ ਨਾ ਫਿਰ ਮੈਂ ਪੜ੍ਹਿਆ ਰੱਜ ਕੇ ਪੜ੍ਹਿਆ ਪੂਰੀ ਮਿਹਨਤ ਨਾਲ ਪੜ੍ਹਿਆ ਪੂਰੀ ਸ਼ਿੱਦਤ ਨਾਲ ਪੜ੍ਹਿਆ ਤੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ ਉਹ ਵੀ ਆਪਣੇ ਪਿੰਡ ਵਾਲੇ ਸਰਕਾਰੀ ਸਕੂਲ ਤੋਂ ਹੁਣ ਜਿੰਨੇ ਖੁਸ਼ ਮੇਰੇ ਮਾਂ ਪਿਓ ਸੀ ਨਾ ਉਦੋਂ ਜ਼ਿਆਦਾ ਖੁਸ਼ ਸੀਗੇ ਮੇਰੇ ਸਕੂਲ ਦੇ ਅਧਿਆਪਕ ਕਿਉਂਕਿ ਜਦੋਂ ਤੁਸੀਂ ਕਿਸੇ ਮੁਕਾਮ 'ਤੇ ਪਹੁੰਚ ਜਾਂਦੇ ਹੋ ਨਾ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਤੁਹਾਡੇ ਟੀਚਰਸ ਨੂੰ ਹੁੰਦੀ ਹੈ ਅਤੇ ਮੇਰੇ ਟੀਚਰਸ ਨੇ ਮੇਰੇ ਫਸਟ ਆਉਣ ਦੀ ਖੁਸ਼ੀ ਦੇ ਵਿੱਚ ਮੈਨੂੰ ਉਦੋਂ ਇੱਕ ਸ਼ਰਟ ਗਿਫਟ ਕੀਤੀ ਜਿਹੜੀ ਉਦੋਂ ਮੇਰੇ ਖੁੱਲ੍ਹੀ ਨਿਕਲੀ ਮੇਰੇ ਭਾਪੇ ਦੇ ਮੇਚ ਦੀ ਮੈਂ ਉਹੀ ਖੁੱਲ੍ਹੀ ਸ਼ਰਟ ਲੈ ਕੇ ਆਪਣੇ ਮਾਸਟਰ ਜੀ ਕੋਲ ਚਲ ਗਿਆ ਮੈਂ ਕਿਹਾ ਮਾਸਟਰ ਜੀ ਜਿਹੜੀ ਤੁਸੀਂ ਮੈਨੂੰ ਸ਼ਰਟ ਦਿੱਤੀ ਹੈ ਨਾ ਜੀ ਉਹ ਤਾਂ ਮੇਰੇ ਖੁੱਲ੍ਹੀ ਬਹੁਤ ਹੈ ਮੇਰੇ ਭਾਪੇ ਦੇ ਮੇਚ ਦੀ ਹੈ ਜੀ ਤਾਂ ਮਾਸਟਰ ਜੀ ਕਹਿੰਦੇ ਸਰਵਣ ਇਹ ਖੁੱਲ੍ਹੀ ਸ਼ਰਟ ਦੇਣ ਦਾ ਤੈਨੂੰ ਇੱਕ ਕਾਰਨ ਆ ਕਿਉਂਕਿ ਹੁਣ ਤੂੰ ਸਕੂਲ ਤੋਂ ਬਾਅਦ ਕਾਲਜ ਚਲੇ ਜਾਣਾ ਕਾਲਜ ਤੋਂ ਬਾਅਦ ਯੂਨੀਵਰਸਿਟੀ ਯੂਨੀਵਰਸਿਟੀ ਤੋਂ ਬਾਅਦ ਹੋ ਸਕਦਾ ਤੂੰ ਸਾਨੂੰ ਭੁੱਲ ਜੇ ਪਰ ਇਹ ਸਾਡੀ ਦਿੱਤੀ ਸ਼ਰਟ ਤੈਨੂੰ ਸਾਡੀ ਯਾਦ ਦਵਾਉਂਦੀ ਰਹੂਗੀ ਵੀ ਸਕੂਲ ਦੇ ਵਿੱਚ ਤੇਰੇ ਕੋਈ ਅਧਿਆਪਕ ਸੀਗੇ ਕਹਿੰਦੇ ਇੱਕ ਵਾਅਦਾ ਕਰਕੇ ਜਾ ਮੇਰੇ ਨਾਲ ਜਿਸ ਦਿਨ ਤੂੰ ਪਹਿਲੇ ਦਿਨ ਨੌਕਰੀ ਲੈਣ ਲਈ ਜਾਏਂਗਾ ਨਾ ਤੇ ਸਾਡੀ ਦਿੱਤੀ ਹੋਈ ਸ਼ਰਟ ਪਾ ਕੇ ਜਾਈ ਸਾਨੂੰ ਬਹੁਤ ਖੁਸ਼ੀ ਹੋਊ ਸਾਨੂੰ ਬਹੁਤ ਖੁਸ਼ੀ ਹੋਊਗੀ ਇੱਥੋਂ ਤੱਕ ਸੋਚ ਪਰ ਅਫਸੋਸ ਵਾਲੀ ਗੱਲ ਇਹ ਸੀ ਵੀ ਉਹ ਸ਼ਰਟ ਅਜੇ ਉਦੋਂ ਪਾਉਣ ਦਾ ਮੌਕਾ ਨਹੀਂ ਸੀ ਮਿਲਿਆ ਖੈਰ ਮੈਂ ਗੱਲ ਹੋਰ ਹੀ ਪਾਸੇ ਲੈ ਚੱਲਿਆ ਸੀ ਆਪਾਂ ਕਹਾਣੀ ਨੂੰ ਅੱਗੇ ਤੁਰਦੇ ਹਾਂ ਦਸਵੀਂ ਤੋਂ ਬਾਅਦ ਹੁੰਦੀ ਗਿਆਰਵੀਂ ਤੇ ਗਿਆਰਵੀਂ ਤੋਂ ਬਾਅਦ ਹੁੰਦੀ ਆ ਬਾਰਵੀਂ ਕਲਾਸ ਦਾ ਤੁਹਾਨੂੰ ਇੱਕ ਮਜ਼ੇਦਾਰ ਕਿੱਸਾ ਸੁਣਾਉਣਾ ਵੀ ਤੁਸੀਂ ਭਾਵੁਕ ਜੇ ਹੋ ਗਏ ਸਾਰਿਆਂ ਨੇ ਹੋਇਆ ਕੀ ਬਾਰਵੀਂ ਕਲਾਸ 'ਚ ਮੇਰਾ ਇੱਕ ਦੋਸਤ ਹੁੰਦਾ ਸੀਗਾ ਭੋਲਾ ਜਿਹਦੀ ਇੱਕ ਬੜੀ ਮਾੜੀ ਆਦਤ ਹੁੰਦੀ ਸੀ ਉਹ ਤੁਹਾਡੀ ਵੀ ਹੋਣੀ ਹੈ ਪੁੱਛੋ ਕਿਹੜੀ ਪੁੱਛੋ ਕਿਹੜੀ ਨਕਲ ਮਾਰਨ ਵਾਲੀ ਮੈਂ ਤਾਂ ਭੋਲਾ ਦੋਵੇਂ ਜਾਣੇ ਪੇਪਰ ਕਰੀ ਜਾਈਏ ਅਚਾਨਕ ਭੋਲਾ ਮਗਰ ਉਹ ਬੋਲੀ ਜਾਵੇ ਪਹਿਲਾਂ ਅਗਰ ਉਹ ਪੜ੍ਹ ਕੇ ਨਹੀਂ ਆਉਂਦੇ ਛੀਛੀ ਨੂੰ ਤੂੰ ਕੁੱਕ ਰਿਹਾ ਚੀੜੀਆਂ ਮਾਰੀ ਜਾਂਦਾ ਜਿਹੜਾ ਚੁੱਪ ਕਰ ਜਾ ਮੈਨੂੰ ਕਹਿੰਦੇ ਪੁੱਤ ਦਹੀਂ ਖਾ ਕੇ ਜਾਈ ਪੇਪਰ ਆਊਗਾ ਮੈਂ ਕਾਪੀ ਸਾਈਡ ਤੇ ਰੱਖ ਕੇ ਸਾਰੀ ਰਾਤ ਦਹੀਂ ਖਾਂਦਾ ਰਿਹਾ ਹੁਣ ਪੇਪਰ ਤੇ ਆਉਂਦਾ ਨੀ ਖੱਟੇ ਖੱਟੇ ਦਿਕਾਰ ਆਈ ਜਾ ਰਹੇ ਬਦਤਮੀਜ਼ ਜਾ ਸਾਰੀ ਰਾਤ ਦਹੀਂ ਖਾਈ ਗਏ ਕੋਈ ਅੰਧ ਵਿਸ਼ਵਾਸੀਓ ਦਹੀਂ ਖਾ ਲਓ ਬਾਬੇ ਤੋਂ ਪੈਨ ਕਰਾ ਲਓ ਧਾਗੇ ਤੋਂ ਵਿੱਚ ਪਾ ਲਓ ਪੇਪਰ ਆਏਗਾ ਇਹਨਾਂ ਚੀਜ਼ਾਂ ਨਾਲ ਪੇਪਰ ਨਹੀਂ ਆਉਂਦਾ ਹੁੰਦਾ ਪੇਪਰ ਦੇਣ ਵਾਸਤੇ ਪੜ੍ਹਨਾ ਪੈਂਦਾ ਅੱਛਾ ਪੇਪਰ ਦੇਣ ਵਾਸਤੇ ਪੜ੍ਹਨਾ ਪੈਂਦਾ ਹਾਂਜੀ ਤੂੰ ਪੜ੍ਹ ਕੇ ਆਈ ਹਾਂ ਕਰਾ ਦੇ ਫਿਰ ਯਾਰ ਮੈਂ ਤੇਰੇ ਕਰਕੇ ਥੋੜੀ ਪੜ੍ਹ ਕੇ ਆਇਆ ਕਰਾ ਦੇ ਹੁਣ ਨਕਲ ਮਾਰਨਾ ਪਾਪ ਹੈ ਅੱਜ ਫਿਰ ਥੋੜਾ ਜਿਹਾ ਪਾਪ ਕਰ ਲੈ ਯਾਰ ਚੁੱਪ ਕਰ ਜਾ ਯਾਰ ਨਹੀਂ ਕਰਾਉਣਾ ਚੱਲ ਫਿਰ ਇੱਕ ਕਨਫਿਊਜ਼ਨ ਹੀ ਦੂਰ ਕਰ ਦੇ ਕੀ ਦੂਰ ਕਰ ਦੇ ਕਨਫਿਊਜ਼ਨ ਬਦਤਮੀਜ਼ ਹੈ ਕਹਿਣਾ ਤੇ ਸਿੱਖ ਲੈ ਓਕੇ ਕਨਫਿਊਜ਼ਨ ਕਨਫਿਊਜ਼ਨ ਹੁੰਦੀ ਹੈ ਕੀ ਹੁੰਦੀ ਆ ਕਨਫਿਊਜ਼ਨ ਹਾਂ ਕਨਫਿਊਜ਼ਨ ਪੁੱਛ ਕੀ ਪੁੱਛਣਾ ਇੱਥੇ ਲਿਖਿਆ ਇੱਕ ਤਾਂ ਪੜ੍ਹਨਾ ਵੀ ਨਹੀਂ ਆਉਂਦਾ ਯਾਰ ਤੂੰ ਪਾਗਲ ਹੈ ਤੂੰ ਪਲੱਸ ਟੂ 'ਚ ਹੋ ਕੇ ਤੈਨੂੰ ਪੜ੍ਹਨਾ ਨਹੀਂ ਆਉਂਦਾ ਪੜ੍ਹਨਾ ਆਉਂਦਾ ਆ ਹਾਂ ਲਿਖਣਾ ਨਹੀਂ ਆਉਂਦਾ ਫਿਰ ਪੜ੍ਹ ਕੇ ਦੱਸ ਨਾ ਕੀ ਪੁੱਛਣਾ ਇੱਥੇ ਲਿਖਿਆ ਸਾਰੇ ਪ੍ਰਸ਼ਨ ਕਰਨੇ ਜ਼ਰੂਰੀ ਹਨ ਹਾਂ ਤੇ ਸਾਰੇ ਪ੍ਰਸ਼ਨ ਕਰਨੇ ਜ਼ਰੂਰੀ ਹਨ ਸਾਰੇ ਪ੍ਰਸ਼ਨ ਕਰਨੇ ਆ ਹਾਂ ਉੱਤਰ ਨਹੀਂ ਕਰਨੇ ਉਹ ਯਾਰ ਤੂੰ ਪਾਗਲ ਹੈ ਯਾਰ ਕਹਿੰਦਾ ਕਿ ਉੱਤਰ ਨਹੀਂ ਕਰਨੇ ਨਾ ਕਰ ਉੱਤਰ ਲੈਣੀ ਜਿਹੜਾ ਵਜ਼ੀਫਾ ਲੈਣਾ ਤੂੰ ਬਦਤਮੀਜ਼ਾ ਉੱਤਰ ਕਰੇਗਾ ਤੇ ਪਾਸ ਹੋਏਗਾ ਤੇ ਫਿਰ ਲਿਖਣਾ ਚਾਹੀਦਾ ਨਾ
ਵੀ ਸਾਰੇ ਪ੍ਰਸ਼ਨ ਕਰਨੇ ਜ਼ਰੂਰੀ ਹਨ ਨਾਲ ਉੱਤਰ ਵੀ ਨਾਲੇ ਬੰਦੇ ਨੂੰ ਕਨਫਿਊਜ਼ ਕਰ ਦਿੰਦੇ ਯਾਰ मेरी मम्मी आदा भी पानी नाल गुंदी है यार रूह मैं तेन मोटू बदलू लग जा समोसे तू भी मान जा तू भी मान जा कहना नहीं खाली पेट मेरे नहीं इसे खुशी पेपर कराएगा आप ही कर लो पेपर करा दे लिखा ताजमहल किन्ने बनाया सी ताजमहल बनाया सी शाहजहां ने शाहजहां मिस्त्री सी ताजमहल मिस्त्रियां ने बनाया शाहजहां ने कले पैसे दिते बाद चो शाहजहां को पैसे मुक गए उन्हें मिस्त्रियों के हाथ ही बढ़ाते कहता ना हो गया हथ ना मंगन गए पैसे गल भी सही है टुंडे हथ ने कौन पैसे सौ चो सौ नंबर पक्का पेपर ही सत्तर नंबर ती एक्स्ट्रा पैने डिटेल च लिखे ना कहना ती एक्स्ट्रा पैने नंबर का तो पता नहीं थप्पड़ जरूर ताजमहल बनाया मिस्त्रियां ने शाहजहां ने कले पैसे दिते सी ए चीज ओदी क्यों नहीं हुंदी जिहड़ा बनाउंदा ते चीज ओदी क्यों हुंदी है जिहड़ा पैसे दिंदा चीज ओदी क्यों हुंदी है जिहड़ा पैसे दिंदा सी चीज ओदी क्यों नहीं हुंदी जिहड़ा उस दिन भोले नूं नहीं पता भी जाने अनजाने दे विच किड्डी वड्डी फिलोसफी दी गल कर गया भी सचमुच चीज ओहदी वी क्यों नहीं हुंदी जिहड़ा बणाउंदा एक मजदूर वड्डे वड्डे होस्पिटल खड़े कर दिंदा पर अपने बच्चे ओहदे बेइलाज मर जांदे आ एक मजदूर वड्डियां वड्डियां इमारतां खड़ियां कर दिंदा पर आप चौंदियां छत्तां थले सौंदा सचमुच चीज ओहदी को वी होनी चाहीदी है जिहड़ा बणाउंदा इह गल तुहानूं वी सोचणी पऊगी ते मैनूं वी खैर मास्टर जी दे दित्ते हौसले सदका मैं 12 कीतियां बाद तों बाद बीए कीती एमए कीती एमफिल कीती पीएचडी तक वध गया पीएचडी करन तों बाद मैं एक दिन जिंदगी तों हराश बैठा सी क्योंकि कितें कोई नौकरी नहीं सी मिली मैं सोचा भी की करना डिग्रियां तां डिग्रियां वेच ही दिंदे आ जे मैं तुहानूं नाटक तों पहलां कहण आया सी भी मैं इत्थे डिग्रियां दी रेहड़ी लाउण लग्गा पर तुहानूं की लगदा मैं सच्ची अपनी इत्थे डिग्रियां वेचण आया सी बोलो डिग्रियां वेचना किसी भी समस्या का हल नहीं है तो ना ही मेरे अध्यापकों की दिती हुई सिक्ख्या इन्नी कायर हो सकती है भी मैं तुहाडे सामने आ गया अपनी डिग्रियां वेचा मैं डिग्रियां वेचण के रूप के गल कहण आया सी भी डिग्रियां वेचण लई नहीं हुंदियां डिग्रियां सर्टिफिकेट साडी पढ़ाई के ग्रंथ हुंदे ने ये वेचण की लोड़ पता किन्हां नूं पैंदी आ जिहड़े नकलां मार के डिग्रियां हासिल करदे ने जिहड़े सिर्फ नंबर वाली डिग्रियां हासिल करते हैं भी बस नंबर लेने हैं चाहे नकला मार के ला लो इदां दियां डिग्रियां सर्टिफिकेट तो कट्ठे कर लोगे पर यह डिग्रियां सर्टिफिकेट जो एक फाइल दे विच लागे किसी अफसर के सामने रखोगे ना इंटरव्यू वास्ते उत्थे कलियां डिग्रियां या डिग्रियां के नंबर काउंट नहीं करनगे उत्थे तुहाडे अंदर की नॉलेज काउंट करेगी तुहाडे अंदर का इंसान काउंट करेगा इस करके डिग्रियां तो हासिल करो पर अपनी मेहनत के नाल जे डिग्रियां हासिल करनी है बिना नकल तो करो और जे डिग्रियां हासिल करनी अपने अध्यापकों की तरह करो जे पढ़ लिख के किसी ना किसी मुकाम पर पहुंचे उदों तक मैनू दिओ इजाजत सत श्री अकाल राम राम नाटक चंगा लगा या माड़ा लगा एक अलग विषय है नाटक समझ जिन्हों जिन्हों जिन्ना भी आया उन्नी ताड़ियां लग दस।
ਤੁਹਾਡਾ ਨਾਟਕ ਵੇਖਿਆ। ਜਿਵੇਂ ਮੈਂ ਨਾਟਕ ਤੋਂ ਪਹਿਲਾਂ ਕਹਿ ਗਿਆ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਡਕਟ ਹਾਂ, ਉੱਥੋਂ ਅਸੀਂ ਐਮ ਏ ਕੀਤੀ ਹੋਈ ਆ ਥੀਏਟਰ ਦੀ ਔਰ ਹਜੇ ਵੀ ਸਾਡੀ ਸਟੱਡੀ ਜਿਹੜੀ ਆ ਚੱਲਦੀ ਪਈ ਆ, ਪਰ ਉਹਦੇ ਨਾਲ ਨਾਲ ਅਸੀਂ ਯੂਨੀਵਰਸਿਟੀ ਦੇ ਵਿੱਚ ਹੀ ਗਰੁੱਪ ਕ੍ਰੀਏਟ ਕਰਕੇ ਇੱਦਾਂ ਨਾਟਕ ਕਰਦੇ ਪਏ। ਪਹਿਲਾਂ ਅਸੀਂ ਡਰੱਗ ਦੀ ਸਮੱਸਿਆ ਨੂੰ ਲੈ ਕੇ ਨਾਟਕ ਪੇਸ਼ ਕਰਦੇ ਸੀ, ਡਰੱਗਸ ਦਾ ਨਾਟਕ ਕਰਨ ਤੋਂ ਬਾਅਦ ਜਦੋਂ ਇੱਦਾਂ ਟੀਚਰਸ ਦੇ ਨਾਲ ਬੈਠਣ ਦਾ ਮੌਕਾ ਮਿਲਦਾ ਸੀਗਾ ਤੇ ਉਹਨਾਂ ਨੇ ਆਪਦੇ ਇਹ ਵਾਲੇ ਵਿਚਾਰ ਦੱਸੇ ਜਿਹੜੇ ਅੱਜ ਅਸੀਂ ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਇਹ ਅਸੀਂ ਕੋਈ ਆਪਣੇ ਕੋਲੋਂ ਮਨਘੜਤ ਕਹਾਣੀਆਂ ਨਹੀਂ ਤੁਹਾਡੇ ਸਾਹਮਣੇ ਅੱਜ ਪੇਸ਼ ਕੀਤੀਆਂ, ਸੱਚੀ ਹੋ ਰਿਹਾ। ਜੇ ਟੀਚਰਸ ਨੂੰ ਅੱਜ ਕੱਲ੍ਹ ਉਨੀ ਰਿਸਪੈਕਟ ਨਹੀਂ ਮਿਲ ਰਹੀ ਤਾਂ ਸੱਚੀ ਨਹੀਂ ਮਿਲ ਰਹੀ। ਤੁਸੀਂ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਵਾਕਿਆ ਦੇ ਵਿੱਚ ਹੀ ਜਿਹੜਾ ਅਸੀਂ ਤੁਹਾਨੂੰ ਇਸ ਨਾਟਕ ਦੇ ਵਿੱਚ ਦਿਖਾਇਆ ਕਿ ਅੱਜ ਕੱਲ੍ਹ ਦੇ ਵਿਦਿਆਰਥੀਆਂ ਨੂੰ ਜੇ ਕਿਤੇ ਅਧਿਆਪਕ ਮਾੜਾ ਮੋਟਾ ਡਾਂਟ ਵੀ ਦੇਣ ਤਾਂ ਨਾਲ ਦੀ ਨਾਲ ਹੀ ਕਹਿ ਦਿੰਦੇ ਆ ਵੀ ਅਸੀਂ ਬਾਹਰ ਵੇਖ ਲੈਂਦੇ ਹਾਂ, ਹੈ ਨਾ। ਜਾਂ ਪਿੱਛੇ ਜੇ ਤੁਸੀਂ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਪਿੱਛੇ ਜੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਕਿ ਕਿਸੇ ਸਰਕਾਰੀ ਸਕੂਲ ਦੀ ਆ ਸ਼ਾਇਦ ਉਹ ਕਿ 9ਵੀਂ 10ਵੀਂ ਦਾ ਬੱਚਾ ਸੀਗਾ, ਕਲਾਸ ਦੇ ਵਿੱਚ ਹੀ ਆਪਣੇ ਟੀਚਰ ਦੇ ਨਾਲ ਹੱਥੋਂ ਪਾਈ ਹੋਇਆ ਸੀਗਾ। ਇੰਨਾ ਇੱਦਾਂ ਦੀਆਂ ਖਬਰਾਂ ਪਤਾ ਨਹੀਂ ਡੇਲੀ ਕਿੱਥੋਂ ਆ ਰਹੀਆਂ ਨੇ ਸਾਡੇ ਕੋਲ। ਇਹਨਾਂ ਚੀਜ਼ਾਂ ਦੇ ਕਾਰਨ ਕੀ ਹੈ? ਜਾਂ ਤੁਹਾਨੂੰ ਅਸੀਂ ਆਹ ਲੇਡੀ ਵਾਲਾ ਇੰਸੀਡੈਂਟ ਕਰਕੇ ਵਿਖਾਇਆ, ਇਹ ਅਸੀਂ ਪੰਜਾਬ ਦਾ ਕੋਈ ਵੀ ਐਸਾ ਸਕੂਲ ਨਹੀਂ ਛੱਡਿਆ ਜਿੱਥੇ ਅਸੀਂ ਇਹ ਨਾਟਕ ਨਾ ਕੀਤਾ ਹੋਵੇ। ਅਤੇ ਉੱਥੋਂ ਹਰੇਕ ਸਕੂਲ ਦੇ ਵਿੱਚੋਂ ਸਾਨੂੰ ਇੱਕ ਗੱਲ ਕੋਮਨ ਸੁਣਨ ਨੂੰ ਮਿਲਦੀ ਹੈ ਕਿ ਜਿਹੜਾ ਤੁਸੀਂ ਆਹ ਲੇਡੀ ਵਾਲਾ ਇੰਸੀਡੈਂਟ ਕਰਕੇ ਵਿਖਾਇਆ ਨਾ, ਇਹ ਹਲੇ 15-20 ਦਿਨ ਪਹਿਲਾਂ ਸਾਡੇ ਸਕੂਲ ਦੇ ਵਿੱਚ ਵੀ ਹੋ ਗਿਆ ਤਿਆ। ਸੋ ਮੈਂ ਨਾ ਤੁਹਾਨੂੰ ਇੱਕ ਸਵਾਲ ਕਰਦਾ, ਤੁਸੀਂ ਅੱਜ ਜਾ ਕੇ ਆਪਣੇ ਮਾਂ ਪਿਓ ਨੂੰ ਪੁੱਛਿਓ ਕਿ ਜਦੋਂ ਉਹਨਾਂ ਦੇ ਵੇਲਿਆਂ ਦੇ ਵਿੱਚ ਤੁਹਾਡੇ ਪੇਰੈਂਟਸ ਪੜ੍ਹਦੇ ਹੁੰਦੇ ਸੀ, ਉਹਨਾਂ ਵੇਲਿਆਂ ਦੇ ਵਿੱਚ ਉਹਨਾਂ ਦੇ ਟੀਚਰ ਉਹਨਾਂ ਨੂੰ ਡਾਂਟਦੇ ਹੁੰਦੇ ਸੀ, ਡਾਂਟਣਾ ਤਾਂ ਵੈਸੇ ਦੂਰ ਦੀ ਗੱਲ, ਉਦੋਂ ਤਾਂ ਕੁੱਟਦੇ ਹੁੰਦੇ ਸੀਗੇ। ਜਿੰਨੀ ਕੁ ਕੁੱਟ ਨੂੰ ਕੁੱਟ ਅੱਜ ਆਪਾਂ ਸਮਝਦੇ ਹਾਂ ਨਾ, ਉਦੋਂ ਤਾਂ ਹਾਸ ਮਜ਼ਾਕ 'ਚ ਹੀ ਕੁੱਟ ਦਿੰਦੇ ਹੁੰਦੇ ਸੀ। ਜਦੋਂ ਉਹਨਾਂ ਦੇ ਟੀਚਰ ਉਹਨਾਂ ਨੂੰ ਕੁੱਟਦੇ ਹੁੰਦੇ ਸੀ ਕਿ ਉਹ ਵੀ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਟੀਚਰਸ ਦੇ ਨਾਲ ਲੜਨ ਜਾਂਦੇ ਸੀ, ਉਹ ਤੁਹਾਨੂੰ ਦੱਸਣਗੇ ਵੀ ਉਹ ਵੇਲੇ ਹੀ ਕੁਛ ਹੋਰ ਸੀਗੇ, ਉਹ ਸਮੇਂ ਕੁਛ ਹੋਰ ਸੀਗੇ। ਅੱਜ ਜਿਹੜੀਆਂ ਵਾਰਨਿੰਗਸ ਦੇ ਕੇ ਜਾਂਦੇ ਆ ਨਾ ਵੀ ਆਈ ਬਾਹਰ ਕੇਸ ਕਰਵਾ ਦਿਆਂਗੇ, ਪੰਚਾਇਤ ਇਕੱਠੀ ਕਰ ਲਿਆਵਾਂਗੇ, ਜੇ ਵੋ, ਹੈ ਨਾ, ਉਦੋਂ ਹਿੰਮਤ ਨਹੀਂ ਸੀ ਹੁੰਦੀ ਵੀ ਆਪਣੇ ਅਧਿਆਪਕ ਦੇ ਨਾਲ ਮੂੰਹ ਤਾਂ ਕਰਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੀਏ, ਇੰਨਾ ਡਰ ਹੁੰਦਾ ਸੀਗਾ ਮਨ ਦੇ ਵਿੱਚ। ਜੇ ਸਕੂਲ ਦੇ ਵਿੱਚ ਅਧਿਆਪਕਾਂ ਨੇ ਡਾਂਟਣਾ ਕੁੱਟਣਾ ਤਾਂ ਘਰੇ ਜਾ ਕੇ ਦੱਸਦੇ ਨਹੀਂ ਸੀ ਹੁੰਦੇ, ਪਤਾ ਸੀਗਾ ਵੀ ਘਰੋਂ ਹੀ ਪੈਣੀ ਹੈ ਅਤੇ ਅਗਲੇ ਦਿਨ ਫਿਰ ਪੇਰੈਂਟਸ ਨਾਲ ਆਉਣਗੇ ਅਤੇ ਉਹ ਵੀ ਕੁੱਟਣਗੇ ਉੱਥੇ ਅਗਲੇ ਦਿਨ, 3 ਦਿਨ ਲਗਾਤਾਰ ਛਿੱਤਰ ਪਰੇਡ। ਸੋ ਇਹਨਾਂ ਚੀਜ਼ਾਂ ਦੇ ਕਾਰਨ ਮੈਂ ਤੁਹਾਨੂੰ ਦੱਸਦਾ ਯਾਰ, ਇੱਕ ਮੂਰਤੀਕਾਰ ਹੁੰਦਾ ਹੈ ਨਾ ਬੇਟੇ, ਮੂਰਤੀਕਾਰ ਪੱਥਰ ਨੂੰ ਤਰਾਸ਼ਦਾ ਆ ਅਤੇ ਫਿਰ ਹੀ ਉਹ ਮੂਰਤੀ ਦਾ ਰੂਪ ਲੈਂਦੀ ਆ, ਹੈ ਨਾ, ਅਤੇ ਅਧਿਆਪਕ ਤੁਹਾਨੂੰ ਤਰਾਸ਼ਦੇ ਆ। ਜੇ ਅਸੀਂ ਵੀ ਅੱਜ ਤੁਹਾਡੇ ਸਾਹਮਣੇ ਕੁਛ ਬੋਲ ਰਹੇ ਹਾਂ, ਐਕਟ ਕਰ ਰਹੇ ਹਾਂ, ਤਾਂ ਸਾਨੂੰ ਵੀ ਸਾਡੇ ਟੀਚਰਸ ਨੇ ਤਰਾਸ਼ਿਆ। ਸੋ ਇਸ ਕਰਕੇ ਰਿਸਪੈਕਟ ਯੂਅਰ ਟੀਚਰਸ, ਪੜ੍ਹਿਆ ਕਰੋ, ਵੱਧ ਤੋਂ ਵੱਧ ਆਪਣੇ ਸਿਲੇਬਸ ਦੀਆਂ ਕਿਤਾਬਾਂ ਤੇ ਪੜ੍ਹਨੀਆਂ ਆ, ਸਿਲੇਬਸ ਤੋਂ ਇਲਾਵਾ ਬਾਹਰੀ ਲਿਟਰੇਚਰ ਪੜ੍ਹਿਆ ਕਰੋ, ਭਗਤ ਸਿੰਘ ਪੜ੍ਹੋ। ਜਾਂ ਕਿਉਂਕਿ ਕਿਤਾਬਾਂ ਤੋਂ ਦੂਰ ਅਸੀਂ ਪਤਾ ਕਿਉਂ ਹੋ ਰਿਹਾ, ਕਿਉਂਕਿ ਸਾਡੇ ਉੱਤੇ ਸੋਸ਼ਲ ਮੀਡੀਆ ਦਾ ਜਾਂ ਮੋਬਾਈਲ ਦਾ ਟੀਵੀ ਦਾ ਸਾਡੇ ਉੱਤੇ ਇੰਨਾ ਜ਼ਿਆਦਾ ਪ੍ਰਭਾਵ ਪੈ ਰਿਹਾ ਨਾ ਵੀ ਪੁੱਛੋ ਕੌਣ ਹੈ। ਇੱਥੇ ਤੁਸੀਂ 6-7 ਘੰਟੇ ਰਹਿੰਦੇ ਹੋ, ਘਰੇ ਜਾਂਦੇ ਹੋ, 18 ਘੰਟੇ ਤੁਸੀਂ ਆਪਦੀ ਫੈਮਿਲੀ ਦੇ ਨਾਲ ਬਿਤਾਉਂਦੇ ਹੋ, ਉੱਥੇ ਸਿਰਫ ਤੁਸੀਂ 2-3 ਚੀਜ਼ਾਂ ਦੇ ਵਿੱਚ ਹੀ ਉਲਝੇ ਰਹਿੰਦੇ ਹੋ, ਟੀਵੀ ਮੋਬਾਈਲ, ਇਸ ਤੋਂ ਇਲਾਵਾ ਹੋਰ ਕੁਛ ਰਹਿ ਨਹੀਂ ਗਿਆ। ਅਤੇ ਪੰਜਾਬੀ ਗਾਣਿਆਂ ਦੇ ਵਿੱਚ 3-4 ਚੀਜ਼ਾਂ ਹੀ ਪਰੋਸੀਆਂ ਜਾਂਦੀਆਂ, ਇਸ ਤੋਂ ਇਲਾਵਾ ਹੋਰ ਕੁਛ ਰਹਿ ਨਹੀਂ ਗਿਆ ਗਾਣਿਆਂ ਦੇ ਵਿੱਚ, ਕੁਝ ਕੁ ਸਿੰਗਰਸ ਨੂੰ ਛੱਡ ਕੇ। ਹਥਿਆਰ, ਨਸ਼ਾ, ਆਵਾਰਾਗਰਦੀ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਪੇਸ਼ ਕਰਦੇ। ਮੈਂ ਇਸ ਨਾਟਕ ਦੇ ਵਿੱਚ ਇੱਕ ਗਾਣਾ ਯੂਜ਼ ਕੀਤਾ, ਵੈਸੇ ਕਰਦੇ ਨਹੀਂ ਹੁੰਦੇ, ਉਹ ਵੈਸੇ ਹੀ ਫਲੋ ਦੇ ਵਿੱਚ ਮੇਰੇ ਮੂੰਹੋਂ ਨਿਕਲਿਆ ਵੀ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ 'ਚ ਤੁਸੀਂ ਨਾਲ ਦੀ ਨਾਲ ਹੀ ਕਹਿ ਦਿੱਤਾ ਵੀ ਮੁੰਡਾ ਬਦਨਾਮ ਹੋ ਗਿਆ। ਬਦਨਾਮੀ ਚੰਗੇ ਕੰਮ ਦੀ ਹੁੰਦੀ ਹੈ ਕਿ ਮਾੜੇ ਦੀ? ਲੱਗੀ ਦਾ ਮਾਂ ਪਿਓ ਚਾਹੁੰਦਾ ਕਿ ਮੇਰੀ ਧੀ ਜਾਂ ਮੇਰਾ ਮੁੰਡਾ 18 ਸਾਲ ਦੀ ਉਮਰ ਦੇ ਵਿੱਚ ਜਾਵੇ ਤੇ ਬਦਨਾਮ ਹੋ ਜਾਵੇ, ਕੋਈ ਚਾਹੁੰਦਾ? 18 ਸਾਲ ਦੀ ਉਮਰ ਦੇ ਵਿੱਚ ਬੱਚਾ ਮਚੋਰ ਹੋ ਜਾਂਦਾ, ਆਪਣੇ ਬਾਰੇ ਆਪਣੇ ਪਰਿਵਾਰ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਕਿ ਹੁਣ ਮੈਂ ਕਰਨਾ ਕੀ ਹੈ ਜ਼ਿੰਦਗੀ ਦੇ ਵਿੱਚ, ਇਹ ਕਹਿੰਦੇ ਉਦੋਂ ਬਦਨਾਮ ਹੋ ਗਿਆ। ਕਦੀ ਕਿਸੇ ਸਿੰਗਰ ਨੇ ਤੁਹਾਨੂੰ ਇਹ ਕਿਹਾ ਵੀ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵਾਂ ਵੀ ਟੱਪਿਆ, 19ਵੇਂ 'ਚ ਜਾ ਕੇ ਕਰਤਾਰ ਸਿੰਘ ਸਰਾਭਾ ਦੇਸ਼ ਲਈ ਸ਼ਹੀਦ ਹੋ ਗਿਆ ਸੀਗਾ, ਕਿਉਂਕਿ ਉਹ ਚਾਹੁੰਦੇ ਨਹੀਂ ਹੈ ਕਿ ਤੁਸੀਂ ਉਹਨਾਂ ਦੇ ਰਸਤੇ 'ਤੇ ਜਾਓ। ਖੈਰ, ਤੁਸੀਂ ਤਾਂ ਵੈਸੇ ਗਰਲਸ ਹੋ, ਪਰ ਬੋਆਇਜ਼ ਸਕੂਲਸ ਦੇ ਵਿੱਚ ਤਾਂ ਵਾਕਿਆ ਦੇ ਵਿੱਚ ਹੀ ਹਰ ਇੱਕ ਸਕੂਲ ਦੇ ਵਿੱਚ ਸਾਨੂੰ ਕੋਈ ਨਾ ਕੋਈ ਘਟਨਾ ਮਿਲੀ ਜਾਂਦੀ ਹੈ ਸੁਣਨ ਨੂੰ। ਸੋ ਤੁਸੀਂ ਪੜ੍ਹਿਆ ਕਰੋ, ਵੱਧ ਤੋਂ ਵੱਧ ਆਪਣੇ ਅਧਿਆਪਕਾਂ ਦੀ ਰਿਸਪੈਕਟ ਕਰਿਆ ਕਰੋ, ਕਿਉਂਕਿ ਟੀਚਰ ਸਮਾਜ ਦਾ ਬੇਸ ਹੁੰਦੇ ਆ। ਕੋਈ ਵੀ ਕਿਸੇ ਲਾਈਨ ਦੇ ਵਿੱਚ ਬੰਦਾ ਜਾਂਦਾ, ਕੋਈ ਵੀ ਡਾਕਟਰ ਬਣਦਾ, ਪੁਲਿਸ 'ਚ ਭਰਤੀ ਹੁੰਦਾ, ਫੌਜ 'ਚ ਭਰਤੀ ਹੁੰਦਾ, ਭਾਵੇਂ ਉਹ ਦੇਸ਼ ਦਾ ਪ੍ਰਧਾਨ ਮੰਤਰੀ ਕਿਉਂ ਨਹੀਂ ਲੱਗਦਾ, ਪੜ੍ਹ ਕੇ ਆਪਣੇ ਅਧਿਆਪਕਾਂ ਕੋਲ ਹੀ ਜਾਂਦੇ ਆ। ਪਰ ਅੱਜ ਕੱਲ੍ਹ ਦੇ ਅਧਿਆਪਕਾਂ ਦੀ ਦਸ਼ਾ ਇੰਨੀ ਮਾੜੀ ਹੁੰਦੀ ਜਾ ਰਹੀ, ਅਧਿਆਪਕਾਂ ਨੂੰ ਅਧਿਆਪਕ ਸਮਝਿਆ ਨਹੀਂ ਜਾ ਰਿਹਾ। ਸੋ ਰਿਸਪੈਕਟ ਯੂਅਰ ਟੀਚਰਸ, ਇੰਨੀਆਂ ਕੁ ਗੱਲਾਂ ਕਹਿਣ ਆਇਆ। ਅਖੀਰਲੀ ਬੇਨਤੀ ਹੈ, ਸਾਡਾ ਇੱਕ ਫੇਸਬੁੱਕ ਦੇ ਉੱਤੇ ਪੇਜ ਬਣਿਆ, ਪੇਜ ਦਾ ਨਾਮ ਹੈ ਰੈੱਡ ਆਰਟਸ ਪੰਜਾਬ। ਕੀ ਨਾਮ ਹੈ? ਰੈੱਡ ਆਰਟਸ ਪੰਜਾਬ। ਉਹਨੂੰ ਲਾਈਕ ਕਰਾ ਦਿਓ। ਇੰਸਟਾਗ੍ਰਾਮ ਦੇ ਉੱਤੇ ਵੀ ਸਾਡਾ ਟੀਮ ਦਾ ਪੇਜ ਹੈਗਾ ਆ, ਰੈੱਡ ਆਰਟਸ ਪੰਜਾਬ। ਯੂਟਿਊਬ ਦੇ ਉੱਤੇ ਚੈਨਲ ਬਣਿਆ ਹੋਇਆ ਸਾਡਾ ਰੈੱਡ ਆਰਟਸ ਪੰਜਾਬ, ਨੂੰ ਸਬਸਕ੍ਰਾਈਬ ਕਰ ਦਿਓ। ਉਹ ਕਰਾਉਣ ਦਾ ਮਕਸਦ
ਇਦਾਂ ਹੀ ਚੱਲਦੇ ਫਿਰਦੇ ਰਹਿੰਦੇ ਹਾਂ। ਗੱਡੀ ਆ ਸਾਡੇ ਕੋਲ ਅਤੇ ਇੱਥੇ ਨਹਿਰੀ ਵਿਭਾਗ ਵਾਲਿਆਂ ਨੂੰ ਰਿਕੁਐਸਟ ਕੀਤੀ, ਉੱਥੇ ਉਹਨਾਂ ਨੇ ਸਾਨੂੰ ਰਹਿਣ ਦੀ ਜਗ੍ਹਾ ਦਿੱਤੀ। ਸੋ ਇਹ ਕਰਨ ਦੇ ਵਾਸਤੇ ਅਸੀਂ ਕਿਸੇ ਨੂੰ ਕੋਈ ਫਾਈਨੈਂਸ ਦੀ ਕੰਪਲਸ਼ਨ ਨਹੀਂ ਕਰਦੇ ਵੀ ਭਾਈ ਸਾਨੂੰ ਇੰਨੇ ਪੈਸੇ ਦਿਓਗੇ ਤਾਂ ਫਿਰ ਹੀ ਤੁਹਾਡੇ ਸਕੂਲ ਦੇ ਵਿੱਚ ਆਵਾਂਗੇ, ਇੱਦਾਂ ਦਾ ਕੁਛ ਨਹੀਂ ਹੈਗਾ। ਤੁਹਾਨੂੰ ਵੀ ਕਿਸੇ ਨੂੰ ਕੋਈ ਕੰਪਲਸ਼ਨ ਨਹੀਂ ਆ, ਪਰ ਤੁਸੀਂ ਸਾਰੇ ਜਾਣਦੇ ਹੋ ਪੂੰਜੀਵਾਦੀ ਦੌਰ ਹੈ, ਇੱਥੇ ਪਾਣੀ ਦੀ ਬੋਤਲ ਵੀ ਲੈਣੀ ਹੋਵੇ ਉਹ ਵੀ 20 ਰੁਪਏ ਦੀ ਆ ਜਾਂਦੀ ਹੈ, ਗੱਡੀ ਆ ਤੇਲ ਪਾਉਣਾ ਹੁੰਦਾ। ਗੁਰਸ਼ਰਨ ਭਾਅ ਜੀ ਨੂੰ ਜਾਣ ਤੁਸੀਂ ਤਾਂ ਨਹੀਂ ਜਾਣਦੇ, ਸ਼ਾਇਦ ਤੁਹਾਡੇ ਟੀਚਰਸ ਜਾਣਦੇ ਹੋਣਗੇ। ਭਾਈ ਮੰਨਾ ਜੀ ਉਹ ਅਕਸਰ ਹੀ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਕਿ ਜਿਹੜੀ ਕਲਾ ਲੋਕਾਂ ਵਾਸਤੇ ਵਰਤੀ ਜਾਂਦੀ ਆ ਤਾਂ ਲੋਕ ਕਦੀ ਵੀ ਉਸ ਕਲਾ ਨੂੰ ਭੁੱਖਿਆ ਨਹੀਂ ਮਰਨ ਦਿੰਦੇ। ਸੋ ਉਸ ਵਾਸਤੇ ਇੱਥੇ ਅਸੀਂ ਗੁਰਸ਼ਰਨ ਭਾਅ ਜੀ ਹੋਣਾ ਦੀ ਵਿਧਾ ਦੇ ਅਨੁਸਾਰ ਦਫਲੀ ਰੱਖਣ ਲੱਗੇ ਹਾਂ। ਕਿਸੇ ਨੂੰ ਵੀ ਲੱਗਦਾ ਹੋਵੇ ਕਿ ਅਸੀਂ ਕੋਈ ਸਹੀ ਕੰਮ ਕਰ ਰਹੇ ਹਾਂ, ਸਾਡਾ ਇਹ ਨਾਟਕ ਅੱਗੇ ਤੱਕ ਜਾਣਾ ਚਾਹੀਦਾ ਹੋਰ ਸਕੂਲ ਕਾਲਜਸ ਦੇ ਵਿੱਚ, ਇਹ ਚੇਨ ਇੱਦਾਂ ਹੀ ਚੱਲਦੀ ਰਹੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਦੂਜੀ ਜਗ੍ਹਾ ਤੋਂ ਤੀਜੀ ਜਗ੍ਹਾ ਜਾਂਦੇ ਰਹੀਏ। ਉਹਦੇ ਵਾਸਤੇ ਹੋ ਸਕੇ ਤਾਂ ਸਾਰੇ ਸਟੂਡੈਂਟਸ, ਸਾਰੇ ਅਧਿਆਪਕ, ਪ੍ਰਿੰਸੀਪਲ ਸਾਹਿਬ ਆਪਣੇ ਆਪਣੇ ਵੱਲੋਂ ਕਿਸੇ ਇੱਕ ਬੰਦੇ ਉੱਤੇ ਭਾਰ ਨਾ ਪਾ ਕੇ, ਜਿਹਦੇ ਦਿਲੋਂ ਆਵਾਜ਼ ਆਉਂਦੀ ਹੋਵੇ ਵੀ ਵਾਕਿਆ ਦੇ ਵਿੱਚ ਹੀ ਕਰਨਾ ਚਾਹੀਦਾ ਤਾਂ ਕਰ ਦਿਓ, ਬਾਕੀ ਜਿਹਨੂੰ ਲੱਗਦਾ ਹੋਵੇ ਕਿ ਪੈਸੇ ਵਾਸਤੇ ਆ ਤਾਂ ਇੱਦਾਂ ਦਾ ਪੈਸਿਆਂ ਦੀ ਜ਼ਰੂਰਤ ਨਹੀਂ ਆ, ਅਗਰ ਦਿਲੋਂ ਆਵਾਜ਼ ਆਉਂਦੀ ਹੋਵੇ ਕਿ ਵਾਕਿਆ ਦੇ ਵਿੱਚ ਹੀ ਇਹ ਕੋਈ ਸਹੀ ਕੰਮ ਹੋਣਾ ਚਾਹੀਦਾ ਤਾਂ ਕਰ ਦਿਓ। ਬਾਕੀ ਤੁਸੀਂ ਸਾਨੂੰ ਸਮਾਂ ਦਿੱਤਾ ਉਸ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਵੈਰੀ ਮੱਚ।